सत श्री अकाल। वर्ल्ड न्यूज़ देख रहे देश विदेश के सारे दर्शकों का स्वागत। मैं तुहाडे नाल रुमन बाजवा। खबरों का आगाज करांगे पर एक नज़र हुण तक दी हेडलाइन्स ते। कैनेडा विच विरोधी धਿਰ ਦੇ नेता ਪੀਅਰੇ ਪੋਲੀਏਵਰ ने प्रधानमंत्री जस्टिन ट्रूडो की रिपोर्टां की कीती आलोचना। उत्तरी अमरीका के सब तो वड्डे हिंद मंदिर के शाही प्रवेश द्वार का होया उद्घाटन। न्यूजीलैंड का नाम बदल के ओटीरोआ रखने की चल रही है मुहिम। ते हुण खबरां दा विस्तार। 22 अक्तूबर नूं पंजाबी भवन ब्रैम्पटन विखे पंजाब दे नामवर ਸਾਹਿਤਕਾਰਾਂ ਅਤੇ बहुत सारे पंजाबी प्रेमियों की मौजूदगी विच त्रैमासिक पंजाबी मैगजीन अंतरराष्ट्रीय नक्श पंजाबी के प्रवेश अंक का रिलीज समारोह संपन्न होया। पंजाबी नक्श के सरप्रस्त डॉक्टर कुलजीत सिंह जंजुआ ने आए हुए मेहमानों का धन्नवाद भी किया ਅਤੇ ਉਹਨਾਂ नक्श के पिछोकड़ ते नक्श नूं होंद विच लियाउण बारे पंजाबी ਸਾਹਿਤ नाल हो रहे खिलवाड़ ਅਤੇ ਕੱਚੀਆਂ लिखतां दे प्रदूषण की चिंता व्यक्त करते हुए दस्सिया कि नक्श पंजाबी ਸਾਹਿਤ विच सूरज दा भावें ना काम करे पर दीवे दा काम जरूर करेगा। साडे इस उपराले नाल पाठकां नूं चंगा मियारी ਸਾਹਿਤ पढ़न नूं मिलेगा। उन्होंने दस्सिया कि जिथे नक्श विच पंजाबी दे उगे ਸਾਹਿਤਕਾਰਾਂ ਦੀਆਂ रचनावां होणगीਆਂ उत्थे ही नवीं कलमां नूं भी कोसे चानण सिरलेख अधीन छपण दा मौका मिलेगा। इस दे नाल ही मेहमानां लई चाह पानी ते खाण पीण दा भी प्रबंध कीता होया सी। ਅੱਜ ਦਾ ਪ੍ਰੋਗਰਾਮ ਨਕਸ਼ ਪੰਜਾਬੀ ਮੈਗਜ਼ੀਨ ਦਾ ਅੱਜ ਪ੍ਰਵੇਸ਼ ਅੰਕ ਜਿਹੜਾ ਅਸੀਂ ਰਿਲੀਜ਼ ਕਰਨ ਲਈ ਇੱਥੇ ਪੰਜਾਬੀ ਭਵਨ ਬਰੈਂਪਟਨ ਦੇ ਵਿੱਚ ਇੱਥੇ ਇਕੱਤਰ ਹੋਏ ਸੀ। ਪ੍ਰੋਗਰਾਮ ਬਹੁਤ ਹੀ ਵਧੀਆ ਰਿਹਾ। ਦੇਸ਼ ਵਿਦੇਸ਼ ਤੋਂ ਸਾਡੇ ਨਾਮੀ ਗ੍ਰਾਮੀ ਸਾਹਿਤਕਾਰ ਪਹੁੰਚੇ ਹੋਏ ਸੀ। ਸੰਪਾਦਕੀ ਮੰਡਲ ਨੇ ਜਿੱਥੇ ਉਹਨਾਂ ਨੂੰ ਜੀ ਆਇਆਂ ਕਿਹਾ ਉੱਥੇ ਉਹਨਾਂ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਤੁਸੀਂ ਐਡੀ ਦੂਰੋਂ ਚੱਲ ਕੇ ਆਏ ਔਰ ਸਾਡੇ ਇਸ ਨਿਵੇਕਲੀ ਜੀ ਕੋਸ਼ਿਸ਼ ਜੋ ਅਸੀਂ ਕਰਨ ਜਾ ਰਹੇ ਹਾਂ ਉਹਨੂੰ ਭਰਵਾਂ ਹੁੰਗਾਰਾ ਦਿੱਤਾ। मैं समझदा ये पंजाबी मैगजीन जिहड़ा असीं डिजिटल मैगजीन शुरू करन जा रहे हैं। मैगजीन बहुत छपदे ने, बहुत वधिया छपदे ने, पर नाल दी नाल जिहड़ा अज दा युग है ਉਹ इंटरनेट दा टैक्नोलॉजी ਦਾ युग है। ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਪੁਰਾਣੀਆਂ ਕਲਮਾਂ ਨੇ ਨਾਮੀ ਗ੍ਰਾਮੀ ਸਾਡੇ ਸਾਹਿਤਕਾਰ ਨੇ ਉਹਨਾਂ ਦੀਆਂ ਲਿਖੀਆਂ ਰਚਨਾਵਾਂ ਨੂੰ ਅਸੀਂ ਡਿਜੀਟਲਾਈਜ਼ ਕਰਕੇ ਉਹਨਾਂ ਨੂੰ ਛਾਪ ਕੇ ਅਸੀਂ ਜਿਹੜੇ ਆਪਣੇ ਸਰੋਤੇ ਆ ਉਹਨਾਂ ਦੇ ਸਪੁਰਦ ਕਰੀਏ, ਉਹਨਾਂ ਦੇ ਸਨਮੁਖ ਕਰੀਏ। ਔਰ ਦੂਸਰੀ ਗੱਲ ਇਹ ਹੈ ਵੀ ਜਿਹੜੇ ਸਾਡੀ ਅਗਲੀ ਪੀੜ੍ਹੀ ਹੈ ਕਿਉਂਕਿ ਉਹ ਇੰਟਰਨੈਟ ਨਾਲ ਇੰਨਾ ਕੁ ਜੁੜੀ ਹੋਈ ਹੈ ਸੋਸ਼ਲ ਮੀਡੀਆ ਦੇ ਥਰੂ ਜਾਂ ਵੈਬਸਾਈਟ ਦੇ ਥਰੂ ਤੇ ਉਹ ਆਨਲਾਈਨ ਜਿਹੜਾ ਪੜ੍ਹਨਾ ਪਸੰਦ ਕਰਦੀ ਹੈ। ਤੁਸੀਂ ਦੇਖਦੇ ਹੋ ਕਿਤਾਬਾਂ ਉਹ ਘਰ ਰੱਖ ਕੇ ਪੜ੍ਹਨਾ ਪਸੰਦ ਨਹੀਂ ਕਰਦੇ, ਆਨਲਾਈਨ ਜਾ ਕੇ ਉਹਨਾਂ ਨੇ ਜੋ ਕੁਝ ਪੜ੍ਹਨਾ ਉਹ ਪੜ੍ਹ ਸਕਦੇ ਆ। ਇਸ ਮੈਗਜ਼ੀਨ ਦੇ ਵਿੱਚ ਜਿਹੜੀ ਹਰ ਵਿਧਾ ਨੂੰ ਅਸੀਂ ਜਗ੍ਹਾ ਦਿੱਤੀ ਹੈ ਔਰ ਖਾਸ ਗੱਲ ਇਹ ਹੈ ਵੀ ਪੁਰਾਣੇ ਲੇਖਕ ਤਾਂ ਅਸੀਂ ਛਾਪਾਂਗੇ ਹੀ ਮਿਆਰੀ ਜਿਹੜੇ ਹੈਗੇ ਨੇ, ਪਰ ਨਾਲ ਦੀ ਨਾਲ ਜਿਹੜੇ ਨਵੇਂ ਲੇਖਕ ਨੇ ਸਾਡਾ ਜਿਹੜਾ ਨੌਜਵਾਨ ਵਰਗ ਹੈਗਾ ਉਹ ਲਿਖ ਰਿਹਾ, ਬਹੁਤ ਵਧੀਆ ਵਰਗ ਲਿਖ ਰਿਹਾ। ਔਰ ਗੱਲ ਕੀ ਹੁੰਦੀ ਹੈ ਜਿਹੜੇ ਪੁਰਾਣੇ ਮੈਗਜ਼ੀਨ ਨੇ ਕਈ ਵਾਰੀ ਉਹਨਾਂ ਨੂੰ ਜਗ੍ਹਾ ਨਹੀਂ ਦਿੰਦੇ। ਸਾਡੀ ਕੋਸ਼ਿਸ਼ ਰਹੇਗੀ ਹਰ ਉਸ ਵਧੀਆ ਕਲਮ ਨੂੰ ਅਸੀਂ ਆਪਣੇ ਮੈਗਜ਼ੀਨ 'ਚ ਜਗ੍ਹਾ ਦਈਏ ਔਰ ਛਾਪੀਏ ਤਾਂ ਕਿ ਹੋਰ ਵੱਧ ਤੋਂ ਵੱਧ ਜਿਹੜਾ ਨੌਜਵਾਨ ਵਰਗ ਹੈਗਾ ਸਾਡੇ ਨਾਲ ਜੁੜ ਸਕੇ ਔਰ ਪੰਜਾਬੀ ਦੇ ਨਾਲ ਜੁੜ ਸਕੇ। ਸਾਡੀ ਇਹੀ ਗੁਜ਼ਾਰਿਸ਼ ਹੈਗੀ ਹੈ। ਔਰ ਆਨਲਾਈਨ www.punjabinaksh.com ਤੇ ਜਾ ਕੇ ਤੁਸੀਂ ਇਹ ਪੜ੍ਹ ਸਕਦੇ ਹੋ। ਧੰਨਵਾਦ। ਅੱਜ ਨਕਸ਼ ਮੈਗਜ਼ੀਨ ਦੇ ਪਹਿਲੇ ਉਸ ਦੇ ਰਿਲੀਜ਼ ਪ੍ਰੋਗਰਾਮ ਤੇ ਜਾਂ ਉਸ ਨੂੰ ਸ਼ੁਰੂ ਕਰਨ ਦੇ ਪ੍ਰੋਗਰਾਮ ਤੇ ਸ਼ਾਮਲ ਹੋਏ ਹਾਂ ਔਰ ਇਹ ਸੋਨੀਆ ਕੁੜੀ ਦਾ ਬੜਾ ਅੱਛਾ ਉਪਰਾਲਾ ਹੈ। ਕੱਲੀ ਉਸ ਦਾ ਨਹੀਂ, ਉਸ ਦੇ ਨਾਲ ਜਿਹੜੀ ਹੋਰ ਵੀ ਟੀਮ ਮਿਲੀ ਹੈ, ਕੁਲਜੀਤ ਜੰਜੂਆ ਜੀ ਹੈ, ਹਰਜੀਤ ਬਾਜਵਾ ਹੈ ਜਾਂ ਹੋਰ ਵੀ ਨੇ ਉਹਨਾਂ ਨਾਲ ਸੱਜਣ ਜੁੜੇ, ਉਹਨਾਂ ਦੀ ਸਾਰਿਆਂ ਦੀ ਹਿੰਮਤ ਨਾਲ ਬਹੁਤ ਅੱਛਾ ਮੈਗਜ਼ੀਨ ਹੈ। ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਮੈਗਜ਼ੀਨ ਦਾ ਦਾਇਰਾ ਹੈ ਜਿਹੜਾ ਮੈਗਜ਼ੀਨ ਦੇਖਿਆ ਉਹ 13ਵੀਂ ਸਦੀ ਤੋਂ ਲਾ ਕੇ 20ਵੀਂ ਸਦੀ ਤੱਕ ਦੇ 700 ਸਾਲਾਂ 'ਚ ਫੈਲਿਆ ਹੋਇਆ ਇਤਿਹਾਸ ਹੈ ਔਰ ਹਰ ਤਰ੍ਹਾਂ ਦੀ ਵਿਧਾ ਜਿਹਦੇ ਵਿੱਚ ਕਵਿਤਾ, ਸੂਫੀ ਕਾਵ, ਕਿੱਸਾ ਕਾਵ, ਇੱਥੋਂ ਤੱਕ ਕਿ ਕੁਛ ਅੰਗਰੇਜ਼ੀ ਦੇ ਲੇਖਕਾਂ ਦਾ ਜ਼ਿਕਰ ਵੀ, ਸੂਫੀ ਲੇਖਕਾਂ ਦਾ ਜ਼ਿਕਰ ਵੀ ਉਹਦੇ 'ਚ ਹੋਇਆ। ਫਾਰਸੀ ਔਰ ਅਰਬੀ ਦੇ ਲੇਖਕ ਵੀ ਇਹਦੇ 'ਚ ਸ਼ਾਮਲ ਹੋਏ ਨੇ। ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇੰਨਾ ਵਿਸ਼ਾਲ ਦਾਇਰੇ ਨੂੰ ਸਮੇਟਦਾ ਹੋਇਆ ਮੈਗਜ਼ੀਨ ਇਹ ਪੰਜਾਬੀ 'ਚ ਸ਼ੁਰੂ ਹੋ ਰਿਹਾ ਔਰ ਉਸ ਧਰਤੀ ਤੋਂ ਹੋ ਰਿਹਾ ਜਿੱਥੇ ਪੰਜਾਬੀ ਗਿਣਤੀ 'ਚ ਕਾਫੀ ਗਿਣਤੀ 'ਚ ਵਸੇ ਹੋਏ ਨੇ। ਔਰ ਇਸ ਤਰ੍ਹਾਂ ਦੇ ਸੀਰੀਅਸ ਉਪਰਾਲੇ ਜਿਹੜੇ ਸਾਹਿਤ ਨੂੰ ਸਾਂਭਣਾ, ਸਾਹਿਤ ਰਚਨਾ ਔਰ ਸਾਹਿਤ ਦਾ ਪ੍ਰਸਾਰ ਕਰਨਾ, ਇਸ ਤਰ੍ਹਾਂ ਦੇ ਮਸਲਿਆਂ ਨੂੰ ਲੈ ਕੇ ਵੀ ਬੜੇ ਗੰਭੀਰ ਹੋਏ ਨੇ ਪੰਜਾਬੀ। ਔਰ ਸੋਨੀਆ
ਤੇ ਉਸ ਦੀ ਬਾਕੀ ਦੀ ਟੀਮ ਇਹ ਸਾਰੇ ਦੇ ਸਾਰੇ ਇਸ ਲਈ ਬੜੇ ਮੁਬਾਰਕਬਾਦ ਦੇ ਹੱਕਦਾਰ ਨੇ। ਵਿਸ਼ੇਸ਼ ਤੌਰ ਤੇ ਅੱਜ ਜਿਹੜੇ ਇਹਦੇ 'ਚ ਬੜੇ ਅੱਛੇ ਉੱਚ ਪਾਏ ਦੇ ਸਾਹਿਤਕਾਰ ਸ਼ਾਮਲ ਹੋਏ ਨੇ, ਉਹਨਾਂ ਨਾਲ ਹੋਰ ਵੀ ਹੌਸਲਾ ਵੱਧਦਾ ਹੈ ਸਾਰੇ ਦੇ ਸਾਰੇ ਇਸ ਸਾਹਿਤ ਨਾਲ ਜੁੜੇ ਹੋਏ ਪੰਜਾਬੀ ਭਾਈਚਾਰੇ ਦਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਅੱਜ ਨਕਸ਼ ਮੈਗਜ਼ੀਨ ਦੇ ਪ੍ਰਵੇਸ਼ ਅੰਕ ਦੇ ਬਾਬਤ ਇੱਕ ਵਿਸ਼ੇਸ਼ ਸਮਾਗਮ ਜਿਹੜਾ ਹੈ ਉਹ ਪੰਜਾਬੀ ਭਵਨ ਟੋਰਾਂਟੋ ਵਿਖੇ ਕਰਵਾਇਆ ਗਿਆ, ਜਿਸ ਦੇ ਵਿੱਚ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ। ਸੋ ਅਸੀਂ ਉਹਨਾਂ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਪੰਜਾਬੀ ਨਕਸ਼ ਜੋ ਕਿ ਡਿਜੀਟਲ ਮੈਗਜ਼ੀਨ ਹੈ ਉਸ ਦੇ ਪ੍ਰਵੇਸ਼ ਅੰਕ ਦੇ ਉੱਤੇ ਸਾਰਿਆਂ ਨੂੰ ਹੀ ਮੁਬਾਰਕਬਾਦ ਦਿੰਦੇ ਹਾਂ। ਬਤੌਰ ਸੰਪਾਦਕੀ ਮੰਡਲ ਵੱਲੋਂ ਆਏ ਮਹਿਮਾਨਾਂ ਦਾ ਧੰਨਵਾਦ, ਅਤੇ ਇਸ ਮੈਗਜ਼ੀਨ ਨੂੰ ਤੁਸੀਂ ਆਪਦੇ ਆਨਲਾਈਨ ਜਾ ਕੇ ਡਾਊਨਲੋਡ ਕਰੋ ਤੇ ਇਸ ਨੂੰ ਮਾਣੋ, ਪੜ੍ਹੋ, ਅਤੇ ਤੁਹਾਡਾ ਜਿਹੜਾ ਸਾਰਥਕ ਆਲੋਚਨਾ ਹੈ ਉਸ ਦੀ ਸਾਨੂੰ ਸਦਾ ਉਡੀਕ ਰਹੇਗੀ। ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਮੈਂ ਮਨਜਿੰਦਰ ਸੋਨੀਆ, ਸੰਪਾਦਕ ਨਕਸ਼ ਮੈਗਜ਼ੀਨ, ਜਿਸ ਦਾ ਅਸੀਂ ਅੱਜ ਪ੍ਰੋਗਰਾਮ ਉਲੀਕਿਆ ਸੀਗਾ। ਪ੍ਰੋਗਰਾਮ ਬਹੁਤ ਕਾਮਯਾਬ ਰਿਹਾ। ਨਕਸ਼ ਦੀ ਕੋਈ ਅੱਜ ਦਾ ਸਫ਼ਰ ਨਹੀਂ ਹੈ, ਇਹ ਅੱਜ ਤੋਂ 23 ਸਾਲ ਪਹਿਲਾਂ ਮੇਰੇ ਮਨ 'ਚ ਉੱਗਿਆ ਇੱਕ ਸੁਪਨਾ ਸੀਗਾ, ਉਹ ਸੁਪਨੇ ਨੂੰ ਸਾਕਾਰ ਅੱਜ ਕੀਤਾ ਗਿਆ ਹੈ। ਸੋ ਮੇਰੀ ਤਹਿ ਦਿਲੋਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਨਕਸ਼ ਨਾਲ ਜੁੜੋ, ਇਹਨੂੰ ਪੜ੍ਹੋ, ਤਾਂ ਕਿ ਆਪਣੀ ਆਉਣ ਵਾਲੀਆਂ ਨਵੀਆਂ ਪੀੜ੍ਹੀਆਂ ਵੀ ਆਪਣੀ ਪੰਜਾਬੀ ਨਾਲ ਜੁੜੇ, ਆਪਣੀ ਮਾਂ ਬੋਲੀ ਨਾਲ ਜੁੜਨ। ਸੋ ਅਸੀਂ ਇਸ ਮੈਗਜ਼ੀਨ ਦੇ ਵਿੱਚ ਜਿੱਥੇ ਆਪਣਾ ਪੰਜਾਬੀ ਸਾਹਿਤ ਦੇ ਉਚੇਰੇ ਮਿਆਰਾਂ ਨੂੰ ਛੋਵਾਂਗੇ, ਉਸ ਦੇ ਨਾਲ ਹੀ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਵਿਸ਼ਵ ਸਾਹਿਤ ਦੇ ਵਿੱਚੋਂ ਅਨੁਵਾਦ ਕਰਕੇ ਪੰਜਾਬੀ ਸਾਹਿਤ ਵਿੱਚ ਪੰਜਾਬੀ ਨਕਸ਼ ਮੈਗਜ਼ੀਨ ਵਿੱਚ ਲਾਇਆ ਜਾਵੇ, ਤਾਂ ਜੋ ਪੜ੍ਹਨ ਵਾਲਿਆਂ ਨੂੰ, ਪਾਠਕਾਂ ਨੂੰ ਪੂਰੇ ਵਿਸ਼ਵ ਦਾ ਸਾਹਿਤ ਪੜ੍ਹਨ ਨੂੰ ਮਿਲੇ। ਧੰਨਵਾਦ, ਥੈਂਕ ਯੂ। ਮੈਂ ਦਿੱਲੀ ਯੂਨੀਵਰਸਿਟੀ ਤੋਂ ਰਿਟਾਇਰਡ ਪ੍ਰੋਫੈਸਰ ਡਾਕਟਰ ਵਨੀਤਾ। ਅੱਜ ਇਹ ਜਿਹੜਾ ਨਕਸ਼ ਦਾ ਮੈਗਜ਼ੀਨ ਆਪਣਾ ਹੋਇਆ, ਰਿਲੀਜ਼ ਹੋਇਆ, ਮੈਂ ਉਹਦੇ ਲਈ ਸਾਰੇ ਮਨਜਿੰਦਰ ਸੋਨੀਆ ਔਰ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦੇਣੀ ਆ, ਕਿਉਂਕਿ ਕੈਨੇਡਾ ਵਰਗੇ ਮੁਲਕ ਦੇ ਵਿੱਚ ਆ ਕੇ ਮੈਗਜ਼ੀਨ ਕੱਢਣਾ ਔਰ ਉਹਦੇ ਵਿੱਚ ਸਾਰੇ ਜਿਹੜੇ ਸਰੋਕਾਰ ਨੇ, ਲਹਿੰਦੇ ਪੰਜਾਬ ਦੇ ਔਰ ਚੜ੍ਹਦੇ ਪੰਜਾਬ ਦੇ ਔਰ ਸਾਰੀ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਵਸੇ ਹੋਏ ਨੇ, ਉਹਨਾਂ ਦੇ ਅਲੱਗ-ਅਲੱਗ ਜਿਹੜੀਆਂ ਅਦਬੀ ਵਿਧਾਵਾਂ ਨੇ, ਜਿਹੜੇ ਜਨਰਸ ਨੇ, ਉਹਨਾਂ ਨੂੰ ਵੀ ਬੜੀ ਸੋਚ ਸਮਝ ਕੇ, ਬੜੀ ਆਈਡੀਓਲੋਜੀਕਲੀ ਉਹਨਾਂ ਨੂੰ ਆਪਣੇ ਕਲਾ ਵਿੱਚ ਲੈਣਾ, ਇਹ ਬਹੁਤ ਹੀ ਸੋਚ ਸੂਝ ਸਮਝ ਵਾਲੀ ਗੱਲ ਹੈ। ਤੇ ਮੈਂ ਉਹਨਾਂ ਨੂੰ ਇਨਸ਼ਾਅੱਲਾ ਬਹੁਤ-ਬਹੁਤ ਵਧਾਈ ਦੇਣੀ ਹੈ ਕਿ ਇਹ ਬਹੁਤ ਬੁਲੰਦੀਆਂ ਛੋਏ ਔਰ ਇੱਕ ਅੱਛਾ ਪੈਗਾਮ ਹੈ। ਜਿਹੜੇ ਸਾਡੇ ਕਰੰਟ ਅਫੇਅਰਸ ਜੋ ਕੁਝ ਵਾਪਰ ਰਿਹਾ ਹੈ, ਉਹ ਜਦੋਂ ਅਦਬ ਦੇ ਵਿੱਚ ਸਾਹਮਣੇ ਆਣਗੇ ਵੱਖ-ਵੱਖ ਰੂਪਾਂ ਦੇ ਵਿੱਚ, ਤੇ ਮੈਨੂੰ ਲੱਗਦਾ ਕਿ ਇਹਦੇ ਅਸਲੀ ਜਿਹੜੇ ਨਕਸ਼ ਹੈ ਉਦੋਂ ਨੁਹਾਰ ਲਿਆਣਗੇ ਤੇ ਆਪਣਾ ਪ੍ਰਚਾਰ ਕਰਨਗੇ। ਬਹੁਤ-ਬਹੁਤ ਸ਼ੁਕਰੀਆ। ਹਾਊਸ ਆਫ ਕਾਮਨਸ ਵਿੱਚ ਪ੍ਰਸ਼ਨ ਕਾਲ ਦੌਰਾਨ ਵਿਰੋਧੀ ਧਿਰ ਦੇ ਨੇਤਾ ਪੀਅਰ ਪੋਲੀਏਵਰ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਰਿਪੋਰਟਾਂ ਦੀ ਆਲੋਚਨਾ ਕੀਤੀ ਤੇ ਕਿਹਾ ਕਿ ਕੈਨੇਡੀਅਨ 30 ਸਾਲਾਂ ਵਿੱਚ ਸਭ ਤੋਂ ਤੇਜ਼ੀ ਨਾਲ ਵਧ ਰਹੀਆਂ ਵਿਆਜ ਦਰਾਂ ਤੇ 4 ਦਹਾਕਿਆਂ ਵਿੱਚ ਮਹਿੰਗਾਈ ਦਾ ਅਨੁਭਵ ਕਰ ਰਹੇ ਨੇ। ਸਰਕਾਰ ਨੂੰ ਕਦੋਂ ਇਹ ਅਹਿਸਾਸ ਹੋਵੇਗਾ ਕਿ ਕੈਨੇਡੀਅਨਾਂ ਦਾ ਪੈਸਾ ਖਤਮ ਹੋ ਗਿਆ ਹੈ ਤੇ ਪਾਰਟੀ ਇੱਥੇ ਖਤਮ ਹੋ ਗਈ ਹੈ। ਉਸਨੇ ਲਿਬਰਲਾਂ ਨੂੰ ਪੁੱਛਿਆ ਕਿ ਜਿਸ ਤੇ ਮੰਤਰੀ ਕਰੀਨਾ ਗੋਲਡ ਨੇ ਕਿਹਾ ਕਿ ਪੋਲੀਏਵਰ ਨੂੰ ਅਮਨੇਸ਼ੀਆ ਲੱਗ ਰਿਹਾ ਹੈ, ਕਿਉਂਕਿ ਪਿਛਲੇ 2 ਸਾਲਾਂ ਵਿੱਚ ਲਿਬਰਲਾਂ ਨੇ ਕਾਰੋਬਾਰਾਂ ਅਤੇ ਪਰਿਵਾਰਾਂ ਲਈ ਵਿੱਤੀ ਰਾਹਤ ਪ੍ਰਦਾਨ ਕਰਕੇ ਆਪਣੇ ਸਭ ਤੋਂ ਕਾਲੇ ਸਮੇਂ ਵਿੱਚ ਕੈਨੇਡੀਅਨਸ ਦਾ ਸਮਰਥਨ ਕੀਤਾ ਹੈ। Prime Minister spent $6,000 for one hotel room per night in London, and then spent that evening singing up a storm and partying in that fancy hotel lobby. It was really an analogy for his whole government. A $500 billion party with other people's money, and Canadians got the hangover. 1.5 million visits in 1 month to the food bank. The fastest rising interest rates in 30 years. Fastest inflation in 4 decades. When will the government realize that Canadians are out of money and the party's over? The Honourable Minister for Families. Mr. Speaker, the Leader of the Opposition seems to have amnesia because over the past 2.5 years it has been this government that has supported Canadians in their darkest hour. Mr. Speaker, we supported 9 million Canadians with the Canada Emergency Response Benefit. Mr. Speaker, we supported millions of Canadians with the Canada Emergency Wage Supports. And Mr. Speaker, we have supported thousands of businesses and organizations with the CEBA. Mr. Speaker, I only can imagine that the Leader of the Opposition is suggesting that we would have not done that and we would have seen a tank in our economy. Mr. Speaker, we did not do that. We will not take any lessons from them, and we will continue to support Canadians. The Honourable Leader of the Opposition. No, they had a big party with other people's money. The only problem is most people weren't invited to the party.
The We Charity was invited. They got $500 million. The Arrive scam contractors were invited. They got millions of dollars of contracts, in many cases to do no work, and many of the dollars are still unaccounted for. Of course, other liberal insiders got the money. Of course, even prisoners got CERB checks. That's how they racked up $500 billion in inflationary deficits that have bid up the cost of the goods we buy and the interest we pay. Again, will they realize money's out and the party's over? Part of their money printing scheme, this government flooded the financial and mortgage markets with $400 billion of cash that bid up house prices faster than at any time in history. Home prices doubled under this Prime Minister, creating the second biggest housing bubble on planet Earth. The government said rates would never rise, and families believed them, but quoting City News, now that they have risen, Rob and his wife have an adjustable rate mortgage and say their payments have gone up $2,000 a month. They have 3 kids. They can't pay it. What the hell do they do now? प्रधानमंत्री जस्टिन ट्रूडो ਵੱਲੋਂ ਅਮਰੀਕਾ ਦੇ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨਾਲ ਓਟਾਵਾ ਵਿੱਚ ਮੁਲਾਕਾਤ ਕੀਤੀ ਗਈ, ਜਿੱਥੇ ਦੋਹਾਂ ਵੱਲੋਂ ਰੂਸ ਦੁਆਰਾ ਯੂਕਰੇਨ ਉੱਤੇ ਕੀਤੇ ਜਾ ਰਹੇ ਹਮਲੇ ਤੇ ਚਰਚਾ ਕੀਤੀ ਗਈ। ਟਰੂਡੋ ਨੇ ਆਖਿਆ ਕਿ ਸਪਸ਼ਟ ਤੌਰ ਤੇ ਯੂਕਰੇਨ ਸਭ ਤੋਂ ਉੱਪਰ ਹੈ, ਕਿਉਂਕਿ ਅਸੀਂ ਰੂਸ ਦੇ ਵਿਰੁੱਧ ਯੂਕਰੇਨ ਦੇ ਨਾਲ ਖੜੇ ਹਾਂ ਤੇ ਲੋਕਤੰਤਰ ਲਈ ਖੜੇ ਹਾਂ। ਟਰੂਡੋ ਨੇ ਕਿਹਾ ਕਿ ਯੂਕਰੇਨ ਦੀ ਹਰ ਹਾਲਤ ਨਾਲ ਅਸੀਂ ਮਦਦ ਕਰਨ ਲਈ ਅਮਰੀਕਾ ਦੇ ਨਾਲ ਮਿਲ ਕੇ ਕੰਮ ਕਰਾਂਗੇ। We have so much to talk about, not just incredibly close ties and lots of things we're working on together for the benefit of our citizens, to counter inflation, to support people in difficult times. But we're engaged side by side around the world. Obviously, Ukraine top of mind as we continue to stand with Ukraine against Russia and standing up for democracy. People from around the world to understand how important it is. We're standing together on Iran, where the courageous women standing up against this murderous regime are inspiring, but also challenging us to do more to support them. We're going to be talking a lot about Haiti, where the situation is heartbreaking, where there's much that we can do, but we're busy engaging very much with local and regional partners to make sure that it is done right. And in the coming weeks, we'll be seeing each other quite a bit over in Asia as we deepen the work that we're doing as fellow Pacific nations in the Indo-Pacific, as we meet at the G20, at the APEC summit and various other summits where Canada and the United States continue to work side by side on big issues for the benefit of our citizens, but also for prosperity, stability, and better opportunities for people around the world. Merci beaucoup. It's such a pleasure to be here, a pleasure to be with the Prime Minister. Grateful for the time, and also grateful for the conversation that I know we're going to have. We had Melanie and I had a terrific working session over lunch, and I think everything that the Prime Minister just touched on was front and center in our discussions. And I think the bottom line is this: our 2 countries are the 2 most integrated countries in the world, and every single day our people are working together, studying together, visiting together, and that's having a profoundly positive impact on both countries. The more integrated we are, the more we're doing together, the stronger our communities and our economies are going to be. We're building more and more integrated North America that's going to make, I think, a profound difference in the lives of our people. But as the Prime Minister said, we also face challenges together well beyond this hemisphere that we share, in the hemisphere itself. ओंटारियो ਦੀ ਸੂਬਾ ਸਰਕਾਰ ਵੱਲੋਂ ਸਾਊਥ ਏਸ਼ੀਅਨ ਭਾਈਚਾਰੇ ਨਾਲ ਮਿਲ ਕੇ ਦੀਵਾਲੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਪ੍ਰੀਮੀਅਰ ਡਗ ਫੋਰਡ ਵੀ ਹਾਜ਼ਰ ਹੋਏ ਅਤੇ ਸਾਊਥ ਏਸ਼ੀਅਨ ਭਾਈਚਾਰੇ ਨੂੰ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ।
इस जश्न विच सूबा सरकार दे मैंबरां दे नाल-नाल पार्टी कौंसलर जनरल अपूर्वा श्रीवास्तव भी शामिल हुए, जिन्हां वल्लों मिल के दिवाली का त्योहार मनाया गया। Honorable Premier, the Honorable Premier Doug Ford will be joining us shortly. Diwali, also known as Deepawali, is known as the Festival of Lights, celebrated most commonly by the Sikh, Hindu and Jain community. The word Deepawali derives from Sanskrit and means row of light. Over the past week, you've all witnessed the 5-day festive season, which includes home-cooked meals, sweets, gifts distributed to friends and family, and especially the illumination of lights, diyas, and I'm sure you've all noticed over the last couple of days, fireworks. I was told a few MPPs, so I'm just going to say in general, you can see all the support that you have right across the board, right across the Toronto and GTA and Ontario. We're here to support you. And I'm so pleased we could get together for a full caucus to celebrate Diwali, and I think I've been to quite a few Diwali events over the last few days, and this is such an important holiday for so many. I was fortunate to attend, as I was saying, quite a few celebrations so far, and it's great to see the support. As Graham said, I am so grateful for your support for our entire caucus. I'm very grateful, as I always say, the support of our family, no matter if it's myself or my brother or my nephew or my dad. We will never, ever forget that, and we will always be there to support you, always have your backs. Anything you need, you reach out to me directly or any of our caucus members. I'm just so happy to be celebrating tonight. I know Diwali's been going on for a couple of days now, but wow, what a celebration, what a vibrant celebration that people want to look forward to. I'm so happy that the culture and the positivity that spreads from this event are here, and the positivity that it brings. So say happy Diwali, happy Festival of Lights to everyone watching. I'm so happy to be able to celebrate with you as well. ओंटारियो ਸਕੂਲ ਕ੍ਰਿਕਟ ਐਸੋਸੀਏਸ਼ਨ ਵੱਲੋਂ ਕੈਨੇਡਾ ਵਿੱਚ ਕ੍ਰਿਕਟ ਦੀ ਖੇਡ ਨੂੰ ਲੋਕਪ੍ਰਿय ਬਣਾਉਣ ਦੇ ਲਈ ਸਕੂਲੀ ਬੱਚਿਆਂ ਦੇ ਵਾਸਤੇ ਕ੍ਰਿਕਟ ਉੱਪਰ ਆਧਾਰਿਤ ਐਸੇ ਕੰਪੀਟੀਸ਼ਨ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਸਕੂਲੀ ਬੱਚੇ ਕਈ ਆਕਰਸ਼ਿਤ ਇਨਾਮ ਵੀ ਜਿੱਤ ਸਕਦੇ ਨੇ। ओंटारियो ਸਕੂਲ ਕ੍ਰਿਕਟ ਐਸੋਸੀਏਸ਼ਨ ਦੇ ਡਾਇਰੈਕਟਰ ਵੱਲੋਂ ਦੱਸਿਆ ਗਿਆ ਕਿ ਇਸ ਕੰਪੀਟੀਸ਼ਨ ਵਿੱਚ ਪ੍ਰਾਇਮਰੀ ਅਤੇ ਸੈਕੰਡਰੀ ਸਕੂਲ ਦੇ ਬੱਚੇ ਹਿੱਸਾ ਲੈ ਸਕਦੇ ਨੇ। ਇਸ ਦੇ ਨਾਲ ਹੀ ਬੱਚਿਆਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਣਗੇ। Cricket was the first national sport of Canada. Cricket, the game itself, Canada has a spot in the history of cricket because Canada was the first country to participate in an international game in cricket. So there are very interesting facts about cricket and Canada that goes back to more than 100 years that we are trying to get kids to know through this essay contest. So we ask all the teachers and students to go to our website and submit your essays before the deadline on the 15th of November. At schools, a lot of the school teachers are familiar with the traditional games like hockey, baseball, basketball, but a lot of teachers are not very familiar. It's new to them. So what we go and do is not just giving them equipment and walking away. We hold training programs for teachers. We give them equipment, and also our coaches visit schools and train the kids in the physical education class. I think that this essay contest is actually very important because बच्चों ਨੂੰ cricket ਦੀ history learn ਕਰਨ ਵਾਸਤੇ ਮਿਲੇਗਾ and they'll get to know because ਥੋੜੇ ਜਿਹੇ ਬੱਚੇ like some kids think that it's like a new sport, it's not that fast growing, but actually ਵਿੱਚ ਇਹਦੀ history hundreds of years back ਜਾਂਦੀ ਹੈ ਔਰ ਜਦੋਂ ਇਹ research ਕਰਨਗੇ ਇਸ sport ਦੇ ਵਿੱਚ ਤੇ ਫਿਰ ਉਹਨਾਂ ਨੂੰ ਪਤਾ ਚੱਲੇਗਾ ਕਿ ਇਹ ਕਿੰਨੀ crucial sport ਹੈਗੀ ਹੈ ਸਾਡੀ history ਔਰ future ਦੇ ਵਾਸਤੇ। It looks very fun, and for the new kids, it's going to be something new, like people to learn about cricket. Not only just kids, even adults, and especially the winning prize, 3,000. That is amazing. Writing the essay, and it's about the history of cricket and how it's a national sport of Canada and like how far it came. Like people think it's like a new sport. But like it's a sport that comes from long time ago. मैं इसलिए डाला बिकॉज ये ऐसी एक स्पोर्ट है जो रेजोनेट करती है बैक होम से। आई माई सेल्फ फ्रॉम पाकिस्तान, तो पाकिस्तान में तो हर गली मोहल्ले में खेली जाती है क्रिकेट। इट्स वन ऑफ द नेशनल स्पोर्ट्स। तो इसलिए मेरे बेटे को शौक भी था क्रिकेट का, तो आई वांटेड टू एनहांस हिज स्किल। और क्योंकि बच्चे को जिस चीज़ में शौक होता है उसको ज़रूर उसको आगे लेके जाना चाहिए।
ਵਿਦੇਸ਼ ਮਾਮਲਿਆਂ ਬਾਰੇ ਮੰਤਰੀ ਮੇਲਾਨੀ ਜੋਲੀ ਅਤੇ ਅਮਰੀਕਾ ਦੇ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਓਟਾਵਾ ਵਿੱਚ ਇੱਕ ਸਾਂਝੀ ਨਿਊਜ਼ ਕਾਨਫਰੰਸ ਕੀਤੀ, ਜਿੱਥੇ ਵਿਦੇਸ਼ ਮਾਮਲਿਆਂ ਦੇ ਮੰਤਰੀ ਮੇਲਾਨੀ ਜੋਲੀ ਨੇ ਐਲਾਨ ਕੀਤਾ ਹੈ ਕਿ ਕੈਨੇਡਾ ਅਮਰੀਕਾ ਦੀ ਅਗਵਾਈ ਵਾਲੇ ਇੰਡੋ ਪੈਸੀਫਿਕ ਆਰਥਿਕ ਢਾਂਚੇ ਵਿੱਚ ਮੈਂਬਰਸ਼ਿਪ ਦੀ ਮੰਗ ਕਰੇਗਾ, ਜੋ ਖੇਤਰ ਵਿੱਚ ਆਰਥਿਕ ਸਹਿਯੋਗ ਨੂੰ ਅੱਗੇ ਵਧਾਏਗਾ। ਮੇਲਾਨੀ ਜੋਲੀ ਅਤੇ ਬਲਿੰਕਨ ਵੱਲੋਂ ਹੈਤੀ ਵਿੱਚ ਵਿਗੜਦੀ ਸੁਰੱਖਿਆ ਸਥਿਤੀ ਅਤੇ ਰੂਸ ਤੇ ਚੱਲ ਰਹੇ ਹਮਲੇ ਦੌਰਾਨ ਯੂਕਰੇਨ ਲਈ ਸਮਰਥਨ ਬਾਰੇ ਵੀ ਚਰਚਾ ਕੀਤੀ ਗਈ। Canada and the United States share a special, unique relationship. Of course, our two countries are bound by geography and history. But as we see elsewhere in the world, being neighbors does not guarantee being allies. Being neighbors does not guarantee being trading partners. And being neighbors does not guarantee being friends. We're all those things because we are stronger together when we stand together. And most recently, we decided again to stand together to help our Ukrainian friends defend themselves against the aggression of their neighbor. Vladimir Putin has demonstrated time and again that he will stop at nothing to consolidate his power and continue his war of aggression. As the fight continues, we must maintain our resolve to keep Ukrainians safe, armed, and, as winter approaches, warm. We also had the opportunity to discuss the ongoing situation in Iran. Canada salutes all Iranians who are fighting against tyranny, and we stand with the women and girls who are bravely defying the regime. The message is simple. Women's rights are human rights. We have a moral obligation to support the brave women of Iran and hold those persecuting them accountable. Secretary Blinken and I also discussed our efforts to strengthen international peace and security, including through deepened engagement in the Indo-Pacific region. The United States and Canada are indeed Pacific nations, but we are both connected to our Pacific partners through more than just our shared coastline. We're joined through deep people-to-people ties and a vision for a free, open, and inclusive Indo-Pacific. We both believe in deepening our diplomatic and economic ties, as well as strengthening the resiliency of our global supply chain. Today, we agreed to hold the first Canada-US strategic dialogue on the Indo-Pacific to further align our approaches. And to further our economic cooperation in the region, I am pleased to announce that Canada will seek membership to the Indo-Pacific Economic Framework, which is commonly known as IPEF. ਡੈਲਟਾ ਪੁਲਿਸ ਦੇ ਇੱਕ ਪੰਜਾਬੀ ਪੁਲਿਸ ਅਫਸਰ ਕਾਂਸਟੇਬਲ ਜੈਸੀ ਸਹੋਤਾ ਦਾ 40 ਸਾਲ ਤੋਂ ਘੱਟ ਉਮਰ ਦੀ ਦੁਨੀਆ ਭਰ ਦੇ 40 ਵਧੀਆ ਪੁਲਿਸ ਅਫਸਰਾਂ ਦੀ ਸੂਚੀ ਵਿੱਚ ਨਾਮ ਆਉਣ ਤੇ ਉਹਨਾਂ ਨੂੰ ਇੱਕ ਐਵਾਰਡ ਵੀ ਮਿਲਿਆ ਤੇ ਇਹ ਨਾਮ ਕਾਂਸਟੇਬਲ ਸਹੋਤਾ ਦੇ ਕੰਮਕਾਜ ਦੇ ਨਾਲ ਕਮਿਊਨਿਟੀ ਵਿੱਚ ਪਾਏ ਵਿਲੱਖਣ ਯੋਗਦਾਨ ਲਈ ਵੀ ਮਿਲਿਆ। 30 ਸਾਲਾਂ ਦੇ ਇਸ ਪੁਲਿਸ ਅਫਸਰ ਵੱਲੋਂ ਕਮਿਊਨਿਟੀ ਦਾ ਨਾਮ ਰੌਸ਼ਨ ਕਰਨ ਦੇ ਅਜਿਹੇ ਕੰਮਾਂ ਨੂੰ ਦੇਖਦਿਆਂ ਉਸ ਦੇ ਮਾਪਿਆਂ ਨੂੰ ਵੀ ਸਹੋਤਾ ਤੇ ਬਹੁਤ ਮਾਣ ਹੈ। ਇਸ ਮਾਮਲੇ ਵਿੱਚ ਉਸ ਦੇ ਪਰਿਵਾਰ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। 40 ਪੁਲਿਸ ਜਾਣੇ ਸਾਰੀ ਦੁਨੀਆ ਵਿੱਚੋਂ ਚੁਣੇ ਆ ਜਿਹੜੇ ਆਪਣੇ ਮਹਿਕਮੇ 'ਚ ਵਧੀਆ ਕੰਮ ਕਰ ਰਹੇ ਆ ਤੇ ਉਸ ਲਈ ਨੋਮੀਨੇਸ਼ਨ ਤੁਹਾਡੀ ਚੀਫ ਕਰ ਸਕਦਾ, ਇਕੱਲਾ ਉਹੀ ਕਰ ਸਕਦਾ। ਤੇ ਜਦੋਂ ਚੀਫ ਨੇ ਮੇਰਾ ਇਸ ਕੰਪੀਟੀਸ਼ਨ ਵਿੱਚ ਨਾਂ ਪਾਇਆ ਤੇ ਮੈਂ ਉਸ ਨੋਮੀਨੇਸ਼ਨ ਨਾਲ ਹੀ ਬੜਾ ਖੁਸ਼ ਸੀ ਤੇ ਇਹ ਨਾਮ ਮੈਨੂੰ ਡੈਲਸ ਟੈਕਸਸ ਵਿੱਚ ਦਿੱਤਾ ਸੀ। ਤੇ ਜਦੋਂ ਮੈਂ ਉੱਥੇ ਗਿਆ ਸੀ ਆਪਣੀ ਵਾਈਫ ਨਾਲ ਤੇ ਆਪਣੇ ਨਾਲ ਅਫਸਰ ਨਾਲ ਤੇ ਮੈਨੂੰ ਬਹੁਤ ਵਧੀਆ ਲੱਗਾ। ਉਹਨਾਂ ਨੇ ਸਾਰੀ ਪਬਲਿਕ ਵਿੱਚ ਇਨਾਮ ਦਿੱਤਾ। ਅਮਰੀਕਨ ਪੁਲਿਸ ਵੱਲੋਂ ਉੱਥੇ ਪ੍ਰੈਜ਼ੈਂਸ ਸੀ, ਇੰਟਰਨੈਸ਼ਨਲ ਦੁਬਈ ਪੁਲਿਸ ਉੱਥੇ ਸੀ ਤੇ ਹੋਰ ਵੀ ਇੰਡੀਆ ਤੋਂ ਵੀ ਐਸਪੀ ਆਏ ਹੋਏ ਸੀ ਤੇ ਮੈਨੂੰ ਬਹੁਤ ਵਧੀਆ ਲੱਗਾ ਕਰਕੇ ਹਰੇਕ ਬੰਦਾ ਮਿਹਨਤ ਕਰਦਾ। ਮੈਨੂੰ ਲੱਗਾ ਉਸ ਟਾਈਮ ਜਿਹੜੀ ਮੈਂ ਮਿਹਨਤ ਕੀਤੀ ਹੋਈ ਸੀ ਉਹਦਾ ਮੈਨੂੰ ਫਲ ਮਿਲਿਆ ਉਸ ਮੌਕੇ। ਉਹਨਾਂ 40 ਅਫਸਰਾਂ ਚੋਂ ਇੱਕ ਬੰਗਾਲ ਦਾ ਵੀ ਅਫਸਰ ਸੀ, ਸੋ ਪੰਜਾਬੀ ਤੇ ਨਹੀਂ ਪਰ ਆਪਣੇ ਭਾਰਤ ਦਾ ਸੀ ਤੇ ਆਪਾਂ ਉਹਨੂੰ ਸੇਮ ਹੀ ਕਹਿ ਸਕਦੇ ਹਾਂ, ਪਰ ਪੰਜਾਬੀ 'ਚ ਮੈਂ ਇਕੱਲਾ ਸੀ। ਇੱਕ ਮੇਨਲੀ ਹੈਗੇ ਡੈਲਟਾ ਸਕੂਲ ਡਿਸਟ੍ਰਿਕਟ, ਨੋਰਥ ਡੈਲਟਾ ਸੈਕੰਡਰੀ ਅਸੀਂ ਰੈਸਲਿੰਗ ਟੀਮ ਖੋਲ੍ਹੀ ਹੋਈ ਆ। ਇੱਕ ਟਮੈਨੋ ਸੈਕੰਡਰੀ ਸਾਡੀ ਟੀਮ ਵੋਲੰਟੀਅਰ ਬੇਸਿਸ ਤੇ ਚੱਲਦੀ ਆ। ਉਹ ਪਿਛਲੇ 4 ਸਾਲ ਸਾਰੇ ਪ੍ਰੋਵਿੰਸ ਦੀ ਚੈਂਪੀਅਨ ਰਹੀ ਹੋਈ ਆ। 2009 ਤੱਕ ਮੈਂ ਕਬੱਡੀ ਤੇ ਰੈਸਲਿੰਗ ਦੀ ਕੋਚਿੰਗ ਕਮਿਊਨਿਟੀ ਤੌਰ ਤੇ ਦਿੰਦਾ ਰਿਹਾ ਨਿਊਟਨ ਰੈਕ ਸੈਂਟਰ ਵਿੱਚ। ਤੇ ਸਭ ਤੋਂ ਵੱਡਾ ਕਮਿਊਨਿਟੀ ਪਾਰਟਨਰ ਹੈਗਾ ਯੋ ਗਰੋ ਫਾਊਂਡੇਸ਼ਨ। ਉੱਥੇ ਮੈਂ ਤਕਰੀਬਨ 4000 ਵੋਲੰਟੀਅਰ ਆਵਰਸ ਕੀਤੇ ਹੋਏ ਉਹਨਾਂ ਦੇ ਨਾਲ। ਪਰ ਮੈਨੂੰ ਅਜੀਬ ਜਿਹਾ ਲੱਗਦਾ ਕਹਿੰਦਾ ਕਰਕੇ 4000 ਆਵਰ
ਉਹ ਮੈਨੂੰ ਬਹੁਤ ਵਧੀਆ ਲੱਗਾ। ਇਦਾਂ ਨਹੀਂ ਮੈਨੂੰ ਲੱਗਾ ਮੈਂ ਵੋਲੰਟੀਅਰ ਕਰਦਾ, ਉਹ ਮੈਂ ਆਪਣੀ ਖੁਸ਼ੀ ਨਾਲ ਹੀ ਕੀਤੇ ਆ ਤੇ ਮੈਨੂੰ ਵੀ ਉਸ ਚੀਜ਼ ਦਾ ਬਹੁਤ ਬੈਨੀਫਿਟ ਮਿਲਿਆ। ਮੇਰੇ ਫਰੈਂਡਸ਼ਿਪ ਬਣੇ ਆ, ਮੈਂ ਆਪ ਵੀ ਬਹੁਤ ਤਰੱਕੀ ਕੀਤੀ ਲੋਕਾਂ ਨਾਲ ਮਿਲ ਕੇ। ਵਿੱਚ ਚਾਈਨਾ ਚੋਂ 골ਡ ਮੈਡਲ ਜਿੱਤੇ ਵਰਲਡ ਪੁਲਿਸ ਫਾਇਰ ਗੇਮਾਂ ਚੋਂ, ਤੇ ਆ ਪਿਛਲੇ ਅਗਸਤ ਮਹੀਨੇ 'ਚ ਹਾਲੈਂਡ 'ਚ 골ਡ ਮੈਡਲ ਮੇਰਾ ਫੇਰ ਆਇਆ। ਤੇ ਆਉਣ ਵਾਲੇ ਸਮੇਂ 'ਚ ਸਾਡਾ ਵਿਨੀਪੈਗ ਕੰਪੀਟੀਸ਼ਨ ਹੋਣਾ ਅਗਲੇ ਸਾਲ, ਉੱਥੇ ਵੀ ਮੈਂ ਸੋਚਦਾ 골ਡ ਹੀ ਲਿਆਉਂਗਾ। ਆਪਣੀ ਫੁੱਲ ਤਿਆਰੀ ਹੈ। ਪਰ ਕਬੱਡੀ ਵੀ ਮੈਂ ਖੇਡਦਾ ਆ, ਡਿਪਾਰਟਮੈਂਟ ਦੀ ਪੂਰੀ ਸਪੋਰਟ ਹੈ। ਇਸ ਤਰ੍ਹਾਂ ਉਹ ਕਹਿੰਦੇ ਸਾਨੂੰ ਬਹੁਤ ਵਧੀਆ ਲੱਗਦਾ ਤੂੰ ਆਪਣੀ ਜੌਬ ਨੌਕਰੀ ਸੇਵਾ ਵੀ ਕਰਦਾ ਇੱਕ ਤੌਰ ਤੇ ਆਪਣੀ ਖੇਡ ਨੂੰ ਵੀ ਕਾਇਮ ਰੱਖ। ਇਸ ਸਾਲ ਦੀ ਦੀਵਾਲੀ ਅਮਰੀਕਾ ਦੇ ਨਾਰਥ ਕੈਰੋਲੀਨਾ ਵਿੱਚ ਹਿੰਦੂ ਭਾਈਚਾਰੇ ਲਈ ਉਦੋਂ ਹੋਰ ਖਾਸ ਹੋ ਗਈ ਜਦੋਂ ਸਭ ਤੋਂ ਵੱਡੇ ਮੰਦਰ ਦੇ 87 ਫੁੱਟ ਉੱਚੇ ਇੱਕ ਟਾਵਰ ਦਾ ਉਦਘਾਟਨ ਕੀਤਾ ਗਿਆ, ਜਿਸ ਨੂੰ ਭਗਵਾਨ ਲਈ ਸ਼ਾਹੀ ਪ੍ਰਵੇਸ਼ ਦੁਆਰ ਦੇ ਰੂਪ ਵਿੱਚ ਸਮਰਪਣ ਕੀਤਾ ਗਿਆ ਹੈ। ਸ਼੍ਰੀ ਵੈਂਕਟੇਸ਼ਵਰ ਮੰਦਰ ਵਿੱਚ ਸ਼ਾਨਦਾਰ ਟਾਵਰ ਦਾ ਉਦਘਾਟਨ 24 ਅਕਤੂਬਰ ਵਿੱਚ ਕੀਤਾ ਗਿਆ ਸੀ। ਇਸ ਗੇਟਵੇ ਟਾਵਰ ਨੂੰ ਏਕਤਾ ਤੇ ਖੁਸ਼ਹਾਲੀ ਦਾ ਟਾਵਰ ਦਾ ਨਾਮ ਦਿੱਤਾ ਗਿਆ, ਜਿਸ ਦਾ ਉਦਘਾਟਨ ਗਵਰਨਰ ਗੈਰੀ ਕੂਪਰ ਨੇ ਕੀਤਾ। ਅਜਿਹੇ ਸ਼ਾਹੀ ਪ੍ਰਵੇਸ਼ ਦੁਆਰ ਨੂੰ ਭਾਰਤ ਵਿੱਚ ਗੋਪੁਰਮ ਕਿਹਾ ਜਾਂਦਾ ਹੈ। ਇਸ ਦੇ ਮਾਧਿਅਮ ਨਾਲ ਸ਼ਰਧਾਲੂ ਮੰਦਰ ਕੰਪਲੈਕਸ ਵਿੱਚ ਜਾਂਦੇ ਨੇ। ਨਿਊਜ਼ੀਲੈਂਡ ਦਾ ਨਾਮ ਬਦਲਣ ਨੂੰ ਲੈ ਕੇ ਦੇਸ਼ ਵਿੱਚ ਮੁਹਿੰਮ ਛਿੜੀ ਹੋਈ ਹੈ। ਨਿਊਜ਼ੀਲੈਂਡ ਦੀ ਮਾਓਰੀ ਪਾਰਟੀ ਨੇ 14 ਸਤੰਬਰ ਨੂੰ ਅਧਿਕਾਰੀ ਤੌਰ ਤੇ ਦੇਸ਼ ਦਾ ਨਾਮ ਬਦਲ ਕੇ ਓਟੀਰੋਆ ਕਰਨ ਲਈ ਪਟੀਸ਼ਨ ਸ਼ੁਰੂ ਕੀਤੀ। ਓਟੀਰੋਆ ਦਾ ਅਰਥ ਹੈ ਦੇਸੀ ਡੇਰੇ, ਮਾਓਰੀ ਭਾਸ਼ਾ ਵਿੱਚ ਲੰਬੇ ਚਿੱਟੇ ਬੱਦਲਾਂ ਦੀ ਧਰਤੀ। ਇਸ ਦੇ ਨਾਲ ਹੀ ਮਾਓਰੀ ਪਾਰਟੀ ਨੇ ਪ੍ਰਧਾਨ ਮੰਤਰੀ ਜੈਸਿੰਡਾ ਅਰਡਰਨ ਨੂੰ ਨਿਊਜ਼ੀਲੈਂਡ ਦੇ ਸਾਰੇ ਕਸਬਿਆਂ, ਸ਼ਹਿਰਾਂ ਤੇ ਥਾਵਾਂ ਦੇ ਨਾਮ ਬਦਲ ਕੇ ਮਾਓਰੀ ਕਰਨ ਦੀ ਅਪੀਲ ਕੀਤੀ ਹੈ। ਪਟੀਸ਼ਨ ਸ਼ੁਰੂ ਹੋਣ ਦੇ 2 ਦਿਨਾਂ ਦੇ ਅੰਦਰ 50,000 ਤੋਂ ਵੱਧ ਲੋਕਾਂ ਨੇ ਇਸ ਤੇ ਦਸਤਖਤ ਕੀਤੇ ਸਨ। ਇਸ ਸੰਬੰਧੀ ਜਲਦੀ ਹੀ ਬਹਿਸ ਹੋਣ ਦੀ ਵੀ ਸੰਭਾਵਨਾ ਹੈ। ਇਸ ਵੇਲੇ ਸਿਰਫ 3% ਲੋਕ ਹੀ ਮਾਓਰੀ ਭਾਸ਼ਾ ਬੋਲਦੇ ਨੇ। ਪ੍ਰਧਾਨ ਮੰਤਰੀ ਜੈਸਿੰਡਾ ਅਰਡਰਨ ਨੇ ਇਸ ਪਟੀਸ਼ਨ ਤੇ ਅਜੇ ਤੱਕ ਕੋਈ ਟਿੱਪਣੀ ਨਹੀਂ ਕੀਤੀ ਹੈ, ਪਰ ਉਹਨਾਂ ਨੇ 2020 ਵਿੱਚ ਦੇਸ਼ ਦੇ ਅੰਦਰ ਓਟੀਰੋਆ ਸ਼ਬਦ ਦੀ ਵਰਤੋਂ ਨੂੰ ਸਕਾਰਾਤਮਕ ਦੱਸਿਆ ਸੀ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਦੀ ਇਸਕੌਨ ਮੰਦਰ ਵਿੱਚ ਨਤਮਸਤਕ ਹੋਣ ਦੀ ਪੁਰਾਣੀ ਵੀਡੀਓ ਇੰਟਰਨੈਟ ਤੇ ਵਾਇਰਲ ਹੋ ਰਹੀ ਹੈ। ਇਸ ਵਿੱਚ ਉਹ ਆਪਣੀ ਪਤਨੀ ਸਮੇਤ ਮੰਦਰ ਵਿੱਚ ਨਜ਼ਰ ਆ ਰਹੇ ਨੇ। ਇਹ ਵੀਡੀਓ ਇਸੇ ਸਾਲ ਅਗਸਤ ਮਹੀਨੇ ਦੀ ਹੈ। ਰਿਸ਼ੀ ਸੁਨਕ 18 ਅਗਸਤ ਨੂੰ ਆਪਣੀ ਧਰਮਪਤਨੀ ਅਕਸ਼ਿਤਾ ਮੂਰਤੀ ਦੇ ਨਾਲ ਇੱਕ ਮੰਦਰ ਵਿੱਚ ਮੱਥਾ ਟੇਕਣ ਗਏ ਸਨ। ਉਹਨਾਂ ਨੇ ਜਨਮਅਸ਼ਟਮੀ ਮੌਕੇ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਆਸ਼ੀਰਵਾਦ ਲਿਆ ਸੀ। ਵੀਡੀਓ ਵਿੱਚ ਉਹਨਾਂ ਦੇ ਗਲ ਵਿੱਚ ਪੀਲੇ ਰੰਗ ਦਾ ਸਾਫਾ ਨਜ਼ਰ ਆ ਰਿਹਾ ਹੈ, ਜਿਸ ਤੇ ਹਰੇ ਕ੍ਰਿਸ਼ਨਾ ਲਿਖਿਆ ਹੋਇਆ ਹੈ। ਜ਼ਿੰਬਾਬਵੇ ਨੇ 2020 ਵਿਸ਼ਵ ਕੱਪ ਵਿੱਚ ਪਾਕਿਸਤਾਨ ਨੂੰ ਫਸਵੇਂ ਮੁਕਾਬਲੇ ਵਿੱਚ ਇੱਕ ਦੌੜ ਨਾਲ ਹਰਾ ਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜ਼ਿੰਬਾਬਵੇ ਨੇ ਪਾਕਿਸਤਾਨ ਨੂੰ 131 ਦੌੜਾਂ ਦਾ ਟੀਚਾ ਦਿੱਤਾ ਸੀ, ਪਰ ਪਾਕਿਸਤਾਨ 20 ਓਵਰਾਂ ਵਿੱਚ 129 ਦੌੜਾਂ ਹੀ ਬਣਾ ਪਾਈ। ਜ਼ਿੰਬਾਬਵੇ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ ਸੀ। ਪਹਿਲਾਂ ਬੱਲੇਬਾਜ਼ੀ ਕਰਦਿਆਂ ਜ਼ਿੰਬਾਬਵੇ ਨੇ 8 ਵਿਕਟਾਂ ਗੁਆ ਕੇ 130 ਦੌੜਾਂ ਬਣਾਈਆਂ ਸਨ। ਸੇਨ ਵਿਲੀਅਮਸ ਨੇ ਸਭ ਤੋਂ ਵੱਧ 31 ਦੌੜਾਂ ਬਣਾਈਆਂ। ਪਾਕਿਸਤਾਨ ਵੱਲੋਂ ਮੁਹੰਮਦ ਵਸੀਮ ਨੇ 4 ਅਤੇ ਸ਼ਾਦਾਬ ਖਾਨ ਨੇ 3 ਵਿਕਟਾਂ ਲਈਆਂ। 131 ਦੌੜਾਂ ਦੇ ਟੀਚੇ ਦਾ ਪਿੱਛਾ ਕਰਨ ਉਤਰੀ ਪਾਕਿਸਤਾਨ ਟੀਮ ਨੇ ਬਾਬਰ ਆਜ਼ਮ, ਮੁਹੰਮਦ ਰਿਜ਼ਵਾਨ ਅਤੇ ਇਫਤਿਹਾਰ ਅਹਿਮਦ ਦੀ ਵਿਕਟ ਛੇਤੀ ਹੀ ਗੁਆ ਲਈ। ਪਾਕਿਸਤਾਨ ਵੱਲੋਂ ਸ਼ਾਨ ਮਸੂਦ ਨੇ ਸਭ ਤੋਂ ਵੱਧ 44 ਦੌੜਾਂ ਬਣਾਈਆਂ। ਜ਼ਿੰਬਾਬਵੇ ਦੇ ਸਿਕੰਦਰ ਰਜ਼ਾ ਨੇ 16ਵੇਂ ਓਵਰ ਵਿੱਚ ਉਸ ਨੂੰ ਆਊਟ ਕਰਕੇ ਰੋਮਾਂਚ ਪੈਦਾ ਕੀਤਾ। ਪਾਕਿਸਤਾਨ ਨੂੰ ਅਖੀਰਲੇ ਓਵਰ ਵਿੱਚ ਜਿੱਤ ਲਈ 11 ਦੌੜਾਂ ਦੀ ਲੋੜ ਸੀ। ਓਵਰ ਦੀ 5ਵੀਂ ਗੇਂਦ ਤੇ ਬ੍ਰੈਡ ਏਵਨਸ ਨੇ ਮੁਹੰਮਦ ਨਵਾਜ਼ ਨੂੰ ਆਊਟ ਕੀਤਾ। ਅਖੀਰਲੀ ਗੇਂਦ ਤੇ ਪਾਕਿਸਤਾਨ ਨੂੰ 3 ਦੌੜਾਂ ਚਾਹੀਦੀਆਂ ਸਨ। ਇਸ ਗੇਂਦ ਤੇ ਪਾਕਿਸਤਾਨ 1 ਦੌੜ ਹੀ ਬਣਾ ਪਾਇਆ ਅਤੇ ਸ਼ਾਹੀਨ ਅਫਰੀਦੀ ਦੂਜੀ ਦੌੜ ਪੂਰੀ ਕਰਨ ਦੀ ਕੋਸ਼ਿਸ਼ ਵਿੱਚ ਰਨ ਆਊਟ ਹੋ ਗਏ। ਇਸ ਤਰ੍ਹਾਂ ਪਾਕਿਸਤਾਨ ਟੀਮ 20 ਓਵਰਾਂ ਵਿੱਚ 8 ਵਿਕਟਾਂ ਗੁਆ ਕੇ 129 ਦੌੜਾਂ ਹੀ ਬਣਾ ਪਾਈ। ਜ਼ਿੰਬਾਬਵੇ ਦੇ ਸਿਕੰਦਰ ਰਜ਼ਾ ਨੂੰ ਮੈਨ ਆਫ ਦੀ ਮੈਚ ਚੁਣਿਆ ਗਿਆ। ਉਸਨੇ 4 ਓਵਰ ਵਿੱਚ 23 ਦੌੜਾਂ ਦੇ ਕੇ 3 ਵਿਕਟਾਂ ਲਈਆਂ ਸਨ। ਫਿਲਹਾਲ ਵਰਲਡ ਨਿਊਜ਼ ਖਬਰਾਂ ਦੇ ਇਸ ਬੁਲੇਟਿਨ 'ਚ ਇੰਨਾ ਹੀ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੰਡੀਗੜ੍ਹ ਟਾਈਮ ਟੀਵੀ ਤੇ। ਧੰਨਵਾਦ।